ਹਾਂ ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਬਹੁਤ ਖੁਸ਼ ਹਾਂ ਅਸੀਂ ਕਿਉਂਕਿ ਅੱਜ ਸਾਡੇ ਬਹੁਤ ਹਰਮਨ ਪਿਆਰੇ ਫੇਵਰੇਟ ਸਟੂਡੈਂਟ ਤੋਂ ਵੱਧ ਕੇ ਸਾਡੇ ਛੋਟੇ ਭਾਈ ਰਮਨ ਦਾ ਰਿਜ਼ਲਟ ਆਇਆ ਜਿਹੜੇ ਕਿ ਹਰਿਆਣਾ ਜੀਂਦ ਤੋਂ ਆਏ ਨੇ। ਸੋ ਸ਼ੁਰੂ 'ਚ ਇਹਨਾਂ ਨੂੰ ਪ੍ਰੋਬਲਮ ਦੋ ਤਿੰਨ ਦਾ ਪ੍ਰੋਬਲਮ ਸਾਹਮਣਾ ਕਰਨਾ ਪਿਆ। ਸਭ ਤੋਂ ਪਹਿਲੀ ਦਿੱਕਤ ਦੀ ਮੈਂ ਗੱਲ ਕਰਾਂ MTI ਮਦਰ ਟੰਗ ਇਨਫਲੂਐਂਸ। ਸੋ ਜਿਹੜੇ ਵੀ ਸਟੂਡੈਂਟਸ ਹਰਿਆਣਾ ਸਾਈਡ ਤੋਂ ਨੇ ਜਾਂ ਅਦਰ ਰੀਜਨ ਤੋਂ ਨੇ, ਸੋ ਉਹਨਾਂ ਨੂੰ ਇੰਗਲਿਸ਼ ਬੋਲਣ ਵਿੱਚ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ, ਹੈ ਨਾ। ਮਦਰ ਟੰਗ ਇਨਫਲੂਐਂਸ ਹੁੰਦਾ ਹੈ, ਇੱਕ ਐਕਸੈਂਟ ਹੁੰਦਾ ਹਰਿਆਣਵੀ, ਸੋ ਉਹ ਵੀ ਦੂਰ ਕਰਨ ਵਿੱਚ ਇਹਨਾਂ ਨੂੰ ਬਹੁਤ ਪ੍ਰੋਬਲਮ ਆਈ। ਬਟ ਇਹਨਾਂ ਨੇ ਕਵਰ ਅਪ ਕੀਤਾ, ਇਹਨਾਂ ਦਾ 6 point ਸਕੋਰ ਹੈ ਸਪੀਕਿੰਗ 'ਚੋਂ, ਜੋ ਮੈਨੂੰ ਲੱਗਦਾ ਬਹੁਤ ਜ਼ਿਆਦਾ ਅੱਛਾ। ਇਹਨਾਂ ਨੂੰ ਬਹੁਤ ਦਿੱਕਤ ਆਈ ਸੀ, ਇਹਨਾਂ ਦਾ ਐਕਸਪੀਰੀਅੰਸ ਜ਼ਰੂਰ ਲਵਾਂਗੇ। ਦੂਜੀ ਚੀਜ਼, 4-5 ਸਾਲ ਦਾ ਗੈਪ ਸੀਗਾ ਜਿਹਨਾਂ ਨੂੰ ਲੱਗਦਾ ਵੀ 4-5 ਸਾਲ ਸਟੱਡੀ ਤੋਂ ਬਾਅਦ ਸਾਨੂੰ ਬਹੁਤ ਡਿਫੀਕਲਟ ਹੋਊਗਾ ਆਇਲਸ ਕਰਨਾ। ਇਹ ਬੱਚੇ ਤੁਹਾਡੇ 'ਤੇ ਹੈ, ਤੁਸੀਂ ਡੈਡੀਕੇਟਡ ਹੋ, ਟੀਚਰ ਤੁਹਾਨੂੰ ਰਾਹ ਦਿਖਾਉਣਗੇ, ਤੁਸੀਂ ਉਸ ਰਾਹ 'ਤੇ ਤੁਰੋਗੇ ਤਾਂ ਵਾਕਈ ਤੁਹਾਡਾ ਬੈਂਡ ਸਕੋਰ ਆਊਗਾ, ਇੱਦਾਂ ਤੁਸੀਂ ਵੀ ਇੱਥੇ ਆ ਕੇ ਖੜ੍ਹ ਸਕਦੇ। ਸੋ ਤੀਜੀ ਪ੍ਰੋਬਲਮ ਆ ਗਈ ਜੀ ਲਿਸਨਿੰਗ ਦੀ। ਜਦੋਂ ਇਹਨਾਂ ਨੇ ਸਪੀਕਿੰਗ ਬੋਲਣੀ ਸ਼ੁਰੂ ਕੀਤੀ, ਬੋਲਣ 'ਚ ਇਹਨਾਂ ਨੂੰ ਕਵਰ ਅਪ ਹੋ ਗਿਆ, ਫਿਰ ਇਹਨਾਂ ਨੂੰ ਦਿੱਕਤ ਆਈ ਰਮਨ ਨੂੰ ਸੁਣਨ ਵਿੱਚ ਵੀ ਮੈਨੂੰ ਸੁਣਦੀ ਪ੍ਰੋਪਰਲੀ ਨਹੀਂ। ਅਤੇ ਅੱਜ ਇਹਨਾਂ ਨੇ ਇੰਨੀ ਮਿਹਨਤ ਕਰੀ, ਸੋ ਮਿਹਨਤ ਮਤਲਬ ਇਹ ਹੈ ਜੀ, ਇਹਨਾਂ ਦੇ 6 ਜਾਂ 6.5 ਬੈਂਡ ਨਹੀਂ ਆਏ ਲਿਸਨਿੰਗ 'ਚੋਂ, ਇਹਨਾਂ ਦੇ 7.5 ਬੈਂਡ ਸਕੋਰ ਆਏ ਨੇ। ਤੋ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਪਰਸਨਲ ਲੈਵਲ 'ਤੇ। ਸੋ ਆਓ ਹੁਣ ਆਪਾਂ ਰਮਨ ਦਾ ਐਕਸਪੀਰੀਅੰਸ ਲੈਂਦੇ ਹਾਂ ਕਿ ਇਹਨਾਂ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ। ਹਾਂਜੀ, ਯਹਾਂ ਪੇ ਬਹੁਤ ਵਧੀਆ ਸਟਾਫ ਮਿਲਾ ਮੁਝੇ ਸਭਸੇ ਪਹਿਲੇ ਤੋਂ। ਮੈਂ ਜੀਨ 'ਚ ਆਇਆ ਕਿਉਂਕਿ ਮੁਝੇ ਵਹਾਂ ਪੇ ਨੌਲੇਜ ਮਿਲੀ ਕਿ ਯਹਾਂ ਪੇ ਵੈਸਟ ਵਿੰਗ ਹੈ ਜੋ ਕਿ ਪਾਤੜਾਂ ਕਾ ਬੈਸਟ ਆਈਲੈਟਸ ਐਂਡ PT ਸੈਂਟਰ ਹੈ, ਜਹਾਂ ਪੇ ਬਹੁਤ ਹੀ ਵਧੀਆ ਰਿਜ਼ਲਟ ਆਤਾ ਹੈ। ਤੋ ਇਸ ਲਈ ਸਿਰ ਪਹਿਲੇ ਮੈਂ ਯਹਾਂ ਪੇ ਮੈਨੇ ਡੈਮੋ ਕਲਾਸ ਲਗਾਈ, ਤੋ ਮੁਝੇ ਸਟਾਫ ਸੇ ਬਹੁਤ ਹੀ ਅੱਛੀ ਬੈਕਅਪ ਮਿਲੀ, ਜਿਸਸੇ ਮੈਨੇ ਯਹਾਂ ਪੇ ਫਿਰ ਆਪਣੀ ਜੁਆਇਨਿੰਗ ਕੀ। ਐਂਡ ਆਫਟਰ 2.5 ਮੰਥਸ ਮੈਨੇ ਓਵਰਆਲ 6.5 ਬੈਂਡਸ ਗੈਟ ਕੀ ਹੈ। ਤੋ ਸਟਾਫ ਬਹੁਤ ਹੀ ਯਹਾਂ ਪੇ ਅੱਛੇ ਸੇ, ਸਭਸੇ ਬਾਤ ਕਰਤੇ ਸਭਸੇ ਅੱਛੇ, ਬਹੁਤ ਹੀ ਅੱਛੇ ਤਰੀਕੇ ਸੇ ਸਭਨੇ ਸਮਝਾਇਆ ਮੁਝੇ। ਖਾਸਕਰ ਮੇਰੀ ਮਦਰ ਟੰਗ ਜਿਹੜਾ ਹੈ ਬਹੁਤ ਹੀ ਜ਼ਿਆਦਾ ਇਸਕੀ ਪ੍ਰੋਬਲਮ ਥੀ, ਉਸਕੋ ਕਲੀਅਰ ਕੀਆ। ਐਂਡ ਮੇਰੀ ਲਿਸਨਿੰਗ ਜਿਹੜੀ ਬਹੁਤ ਹੀ ਜਿਸਮੇ ਡਿਫੀਕਲਟੀ ਥੀ, ਉਸਮੇ ਮੈਨੇ 7.5 ਬੈਂਡ ਗੈਟ ਕੀ, ਉਹ ਵੀ ਫਸਟ ਅਟੈਂਪਟ। ਤੋ ਮੁਝੇ ਬਹੁਤ ਹੀ ਵਧੀਆ ਐਕਸਪੀਰੀਅੰਸ ਹੋਇਆ ਯਹਾਂ ਪੇ। ਔਰ ਬਾਈ ਜੀ ਐਂਡ ਸਭੀ ਟੀਚਰਸ ਬਹੁਤ ਹੀ ਅੱਛੇ ਥੇ ਯਹਾਂ ਪੇ, ਸਭੀ ਕੋ ਟੀਚ ਕਰਤੇ ਹੈ, ਬਹੁਤ ਹੀ ਐਕਸਪੀਰੀਅੰਸ ਟੀਚਰਸ ਹੈ। ਤੋ ਜਿਸਕੋ ਵੀ ਅਗਰ ਆਪਣਾ ਕੋਈ ਵੀ ਪ੍ਰੋਬਲਮ ਹੈ, ਗੈਪ ਈਅਰ ਹੈ ਜਾਂ ਕੋਈ ਵੀ ਹੈ, ਤੋ ਯਹਾਂ ਪਰ ਇੱਕ ਵਾਰ ਜ਼ਰੂਰ ਆ ਕੇ ਆਪਣੇ ਕਲਾਸ ਲਗਾ ਕੇ ਦੇਖੇ। ਸੋ ਹਰਿਆਣਾ ਵਾਲੇ ਭਾਈ ਬਹਿਣਾਂ ਕੋ ਮੈਂ ਕਹਿਣਾ ਚਾਹੂੰਗਾ, ਸੋ MTI ਦੀ ਤੁਹਾਨੂੰ ਜੇ ਦਿੱਕਤ ਲੱਗ ਰਹੀ ਹੈ, ਤੁਹਾਡਾ ਗੈਪ ਹੈ, ਇੱਕ ਜਾਂ ਦੋ ਵਾਰੀ ਕਰ ਚੁੱਕੇ ਹੋ, ਵੈਸਟ ਵਿੰਗਸ ਓਨਲੀ ਚੋਇਸ ਫੋਰ ਯੂ। ਬਹੁਤ ਸਟੂਡੈਂਟ ਸਾਡੇ ਕੋਲ ਟੀਚ ਕਰ ਰਹੇ ਨੇ ਹਰਿਆਣਾ ਦੇ, ਬਟ ਬਾਕੀ ਜੇ ਬਹੁਤ ਸਾਰੇ ਬੱਚੇ ਰਹਿ ਵੀ ਗਏ ਨੇ ਜਿਹੜੇ ਸੋਚ ਰਹੇ ਨੇ ਵੀ ਅਸੀਂ ਉੱਥੇ ਕਰ ਲਈ ਜਾਂ ਕਿਤੇ ਹੋਰ ਕਰ ਲਈ, ਦੇਖੋ ਬੱਚੇ, ਇਟਸ ਨੋਟ ਅਬਾਊਟ ਓਨਲੀ ਵੈਸਟ ਵਿੰਗ, ਇਟਸ ਮੋਰ ਅਬਾਊਟ ਯੂਅਰ ਰਿਜ਼ਲਟਸ। ਅਗਰ ਜਿੱਥੇ ਤੁਸੀਂ ਕਰ ਰਹੇ ਹੋ ਤੁਹਾਡੀ ਪ੍ਰੋਗਰੈਸ ਹੋ ਰਹੀ ਹੈ, ਪ੍ਰੋਗਰੈਸ਼ਨ ਤੁਹਾਡਾ ਆ ਰਿਹਾ ਤਾਂ ਠੀਕ ਹੈ, ਅਗਰ ਨਹੀਂ ਹੋ ਰਿਹਾ ਤਾਂ ਵੈਸਟ ਵਿੰਗ 'ਚ ਆਓ, ਇੱਥੇ ਵੀਕਲੀ ਤੁਹਾਡਾ ਪ੍ਰੋਗਰੈਸ਼ਨ ਦੀ ਅਸੀਂ ਗਾਰੰਟੀ ਲੈਂਦੇ ਹਾਂ, ਠੀਕ ਹੈ ਜੀ। ਮੈਂ ਇੱਕ ਗੱਲ ਕਹਿੰਦਾ, ਪੜ੍ਹਿਓ ਕਿਸ ਚੱਕਰ ਮੈਂ, ਕੋਈ ਨਹੀਂ ਇਹ ਟੱਕਰ ਹੋਵੇ।